तिरंगा किसानी झंडा निशान साहब हर एक ट्रैक्टर ट्राली ते लहरा रहा है। सच दसा तो यह किसानी अंदोलन कई जमीर जगा रहा है। पीवती नवा शहर देख रहे हो, मैं तो अपना परिवारक मैंबर दिनेश सूरी, तुम शहर तो अंदाजा ला लेंगे वीडियो किस बाबत होने वाली। दोस्तों तिरंगे झंडे की गल की है और जमीर को जगाण की गल की है। तुम कैप्शन भी देखी होनी है कि धर्मकोट पिंड मता पास किया गया है, वह मता की पास किया उसके बाबत पूरी जानकारी लवेंगे और साढ़े नाल उसके रिलेटेड ही गलबात कर ली। पिंड धर्मकोट तो बलदीप जी मौजूद ने, हरप्रीत जी मौजूद ने, दोवें सके भरा ने और दोवों का जज्बा जिहड़ा आ पूरा कायम है। और ये वीर जी तो मेरे सुनने में यह भी है कि पुर्तगाल तो वापस आए हैं खास करके किसानी अंदोलन करके। पहले इन्हों का स्वागत करते हैं फिर पूरी गलबात करेंगे। बहुत निघा स्वागत है जी साढ़े चैनल। वाहेगुरू जी का खालसा वाहेगुरू जी की फतेह। मैं बलदीप बारे थोड़ी होर जानकारी दे दूँगा। तुम देखा होना सी कई धरने के वीडियो शूट की थी जिते बलदीप ने अपने गायकी के जोहर भी दिखाए थे और स्पैशली गीत है जो जुझारूपन वाले जो गीत सुनाए थे। पहला आप बलदीप गीतों तो शुरू कर लें अगर चंगा लगे। वाहेगुरू जी की फतेह। पिंड धर्मकोट वासी, मेरा नाम बलदीप सिंह, किसानी जज्बे बारे कुछ गल्लां सांझियां करन आए हां। तां आपां इक गाने तों शुरू करदे हां। खड़ी कणक ते फेर गए ने वेख सोहागा नी, खचरियां ने सरकारां कला जटे भागा नी, पूंजीपतियां ले पीएम रा सिद्धा बना गया, बिल्डर बापू तेरा निकल बोली ला गया, ओ चौकीदार ही देख ले देश दी बोली ला गया, शहर तेरा बिलो मेरा पिंड खा गया। वाह वाह वाह, चौंकीदारी देश की बोली ला गया। और गल उ मेरे ख्याल ढुकती है कि अगर आप लाल किले की गल भी करने कि जी बेद भी हुई है, पर लाल किले की बेद भी तो उदो ही होगी जो ठेके से देता कि देखते हो इस गल। ठेके दे वीरे जे आपां देखीए इह देण दा अपने पंजाब दी आ, अपने जो पुरखां ने अपने गुरुआं ने इन्हां नूं 18 वार जित के लाल किला दित्ता होया, सो साडी ही देण आ रख लो हना, ते इह सानूं ही उस लाल किले दा दस रहे आ, ते तिरंगे झंडा इहदे झूलदा सगा ते झूलदा रहूगा, उह साडे वी रख लो आपे मुछ दा सवाल है। सारे तिरंगे दी शान दे खिलाफ तां कदे पंजाबीआं ने बोलिआ नहीं, कदे वी नहीं जी, उह साडी वी शान आ। ते रही गल निशान साहिब दी, उहनां दा वजूद साहब ते उच्चा बहुत टाइम तो निशान साहब दा जो जज्बा है जो ਸਾਡੇ ਗੁਰੂਆਂ ਪੀਰਾਂ ਦੀ ਨਿਸ਼ਾਨ ਸਾਹਿਬ ਦਾ ਏਕਤਾ ਦੀ ਮਿਸਾਲ ਹੈ ਜੀ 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 ਪੂਰੀ ਹਿਊਮੈਨਿਟੀ ਲਈ ਉਹ ਜਿਹੜੇ ਸਰਵਿਸ ਕਰਦੇ ਨੇ ਲੋਕ ਉਹ ਨਿਸ਼ਾਨ ਸਾਹਿਬ ਨੂੰ ਸਿਰ ਝੁਕਾਉਂਦੇ ਨੇ ਜੀ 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 ਨਿਸ਼ਾਨ ਸਾਹਿਬ ਮੁਰੇ ਸਭ ਦਾ ਸਿਰ ਝੁਕਦਾ ਤੇ ਤਿਰੰਗਾ ਝੰਡਾ ਵੀ ਸਾਡੇ ਏਕਤਾ ਦਾ ਸਾਡੇ ਜੋ ਦੇਸ਼ ਦਾ ਸਨਮਾਨ ਆ ਉਹਦਾ ਸਨਮਾਨ ਕਾਇਮ ਸੀ ਤੇ ਕਾਇਮ ਹੀ ਰਹੂਗਾ। ਔਰ ਹਰ ਪੰਜਾਬੀ ਦੇਖੋ ਪੰਜਾਬ ਦੇ ਭਗਤ ਸਿੰਘ ਦੀ ਗੱਲ ਕਰ ਲਈਏ ਉੱਥੋਂ ਸ਼ਹਾਦਤ ਦਾ ਸਿਲਸਿਲਾ ਸ਼ੁਰੂ ਹੋਇਆ, ਲੇਕਿਨ ਹੁਣ ਜਿਹੜੇ ਫੌਜੀ ਬਾਰਡਰ ਤੇ ਨੇ ਫੌਜੀਆਂ ਦੀ ਜਦੋਂ ਡੈੱਡ ਬਾਡੀ ਆਉਂਦੀ ਹੈ ਉਹ ਤਿਰੰਗੇ 'ਚ ਲਿਪਟੀ ਆਉਂਦੀ, ਉਦੋਂ ਵੀ ਮਾਂ ਜਿਹੜੀ ਫਕਰ ਨਾਲ ਸਲਿਊਟ ਕਰਦੀ ਔਰ ਮਾਣ ਮਹਿਸੂਸ ਕਰਦੀ ਹੈ ਕਿ ਮੇਰੇ ਪੁੱਤ ਨੇ ਦੇਸ਼ ਲਈ ਜਿਹੜੀ ਸ਼ਹੀਦੀ ਦਿੱਤੀ ਆ। ਇਸ ਕਰਕੇ ਪੰਜਾਬੀਆਂ ਦੇ ਮਨਾਂ ਵਿੱਚ ਤਾਂ ਜਿਹੜੀ ਤਿਰੰਗੇ ਦੀ ਸ਼ਾਨ ਹੈ ਉਹ ਬਹੁਤ ਉੱਚੀ ਹੈ। ਭਾਈ ਜੀ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਭਾਈ ਜੀ ਇੱਕ ਸੈਕਿੰਡ ਤੁਹਾਨੂੰ ਟੋਕਦਾ, ਮੈਂ ਪਹਿਲਾਂ ਇੰਟਰੋਡਿਊਸ ਕਰਾ ਦਵਾਂ। ਹਰਪ੍ਰੀਤ ਬਾਈ ਆ ਸਾਡਾ ਧਰਮਕੋਟ ਤੋਂ, ਪੁਰਤਗਾਲ ਤੋਂ ਸਪੈਸ਼ਲ ਆਏ ਨੇ, ਉਹਦੇ ਬਾਰੇ ਜ਼ਰੂਰ ਪਹਿਲਾਂ ਦੱਸੋ ਕਿ ਜਿਹੜਾ ਇਹ ਅੰਦੋਲਨ ਕਰਕੇ ਸਪੈਸ਼ਲ ਵਾਪਸ ਆਉਣ ਦਾ ਕੀ ਕਰਨਾ? ਮੈਂ 6 ਸਾਲ ਹੋ ਚੁੱਕੇ ਨੇ ਪੁਰਤਗਾਲ ਦੇ ਵਿੱਚ ਰਹਿੰਦੇ ਆ। ਠੀਕ ਹੈ। ਤੇ ਜਿਸ ਦਿਨ ਦਾ ਹੀ ਇਹ ਅੰਦੋਲਨ ਸ਼ੁਰੂ ਹੋਇਆ ਆ, ਮੈਂ ਉਸ ਤੋਂ ਹਫ਼ਤਾ ਬਾਅਦ ਇੰਡੀਆ ਆ ਗਿਆ ਸੀਗਾ, ਤੇ ਮੈਂ ਅੱਜ ਤੱਕ ਇਹੀ ਮਿੱਥਿਆ ਹੋਇਆ ਕਿ ਮੈਂ ਜਦ ਤੱਕ ਇਹ ਅੰਦੋਲਨ ਖਤਮ ਨਹੀਂ ਹੁੰਦਾ ਮੈਂ ਵਾਪਸ ਨਹੀਂ ਜਾਵਾਂਗਾ। ਤੇ ਦੂਸਰੇ ਨੰਬਰ ਤੇ ਮੈਂ ਇਹ ਗੱਲ ਕਰਨੀ ਜਾ ਰਿਹਾ ਕਿ ਤਿਰੰਗੇ ਦੇ ਵਿੱਚ ਵੀ ਕੇਸਰੀ ਰੰਗ ਹੈ, ਉਹ ਨਾਲੇ ਪਹਿਲੇ ਨੰਬਰ ਤੇ ਜੀ ਉੱਪਰ, ਤੇ ਉਸ ਤੋਂ ਬਾਅਦ ਸਾਡਾ ਕੇਸਰੀ ਰੰਗ ਦਾ ਹੀ ਨਿਸ਼ਾਨ ਸਾਹਿਬ ਹੈ। ਜੇ ਅੱਜ ਉਹ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਚਲਾ ਗਿਆ ਆ, ਚੜਾਇਆ ਗਿਆ ਬੜੇ ਸਨਮਾਨ ਦੇ ਨਾਲ, ਤਾਂ ਉਹਦੇ ਤੇ ਸਾਨੂੰ ਕੋਈ ਇਸ਼ੂ ਨਹੀਂ ਚਾਹੀਦਾ। ਤੇ ਉਸ ਤੋਂ ਬਾਅਦ ਭਾਜੀ ਚਲੋ ਜੋ ਵੀ ਆ ਆਪਣੀਆਂ ਸਰਕਾਰਾਂ ਬੈਠੀਆਂ ਆ, ਜੋ ਵੀ ਜਿਸ ਦਿਨ ਮੋਦੀ ਹਰਿਮੰਦਰ ਸਾਹਿਬ ਆਇਆ ਸੀ ਉਸਨੇ ਵੀ ਕੇਸਰੀ ਪਟਕਾ ਬੰਨਿਆ ਹੋਇਆ ਸੀ ਸਿਰ ਤੇ, ਔਰ ਜਿੱਦਣ 26 ਜਨਵਰੀ ਨੂੰ ਰਿਪਬਲਿਕ ਡੇ ਤੇ ਪਰੇਡ ਹੁੰਦੀ ਆ, ਜਦੋਂ ਪੰਜਾਬ ਦੀ ਝਾਕੀ ਨਿਕਲਦੀ ਉੱਥੇ ਜਿਹੜੇ ਪਿਆਰੇ ਹੁੰਦੇ ਉਹਨਾਂ ਕੋਲ ਵੀ ਨਿਸ਼ਾਨ ਸਾਹਿਬ ਆ, ਫਿਰ ਤਾਂ ਉਹਦੀ ਗਲਤ ਗੱਲ ਹੈ ਵਾਕਈ। ਤੇ ਉਸ ਤੋਂ ਬਾਅਦ ਪੀਐਮ ਮੋਦੀ ਨੇ ਤਿਰੰਗੇ ਦਾ ਸਨਮਾਨ ਭਾਜੀ ਬਹੁਤ ਕੀਤਾ, ਤੁਸੀਂ ਸ਼ਾਇਦ ਉਹਦੇ ਵਿੱਚ ਦੇਖਿਆ ਹੋਣਾ ਤਸਵੀਰਾਂ ਜਿਹੜੀਆਂ, ਤਸਵੀਰਾਂ ਦੇਖੀਆਂ ਹੋਣੀਆਂ ਵੀ ਉਹ ਉਸ ਦੇ ਨਾਲ ਆਪਣਾ ਮੂੰਹ ਸਾਫ਼ ਕਰ ਰਿਹਾ, ਤਿਰੰਗੇ ਦੇ ਨਾਲ ਹੀ ਸਾਫ਼ ਕਰ ਰਿਹਾ, ਪੀਐਮ ਦਾ ਝੰਡਾ ਤਿਰੰਗੇ ਤੋਂ ਵੀ ਉੱਤੇ ਲਹਿਰਾ ਰਿਹਾ, ਔਰ ਉਹਨਾਂ ਪਸੀਨਾ ਵੀ ਪੂੰਝਿਆ ਜਾ ਰਿਹਾ। ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਕੇਸਰੀ ਰੰਗ ਤਿਰੰਗੇ ਦੇ ਵਿੱਚ ਵੀ ਆ, ਸਾਡਾ ਨਿਸ਼ਾਨ ਸਾਹਿਬ ਵੀ ਕੇਸਰੀ ਆ, ਤੇ ਇਹਦੇ ਤੇ ਸਾਨੂੰ ਕੋਈ ਇਸ਼ੂ ਤਾਂ ਚਾਹੀਦਾ ਨਹੀਂਗਾ ਵੀ ਮੇਰੇ ਦੇਖਣ ਦੇ
ਵਿੱਚ ਜੋ ਹੈ। ਚਲੋ ਇੱਕ ਚੀਜ਼ ਸਾਡੀ ਆਡੀਅੰਸ ਨੂੰ ਜ਼ਰੂਰ ਕਲੀਅਰ ਕਰਿਓ ਕਿ ਪਿੰਡ ਵਾਲਿਆਂ ਨੇ ਕਿਹੜਾ ਮਤਾ ਪਾਸ ਕੀਤਾ ਜੀ, ਉਹ ਇੱਕ ਵਾਰੀ ਜ਼ਰੂਰ ਕੁੰਡੀ ਖੋਲ ਭਾਜੀ। ਸਾਡੇ ਪਿੰਡ ਦੇ ਵਿੱਚ ਅੱਜ ਸਵੇਰੇ ਗ੍ਰਾਮ ਪੰਚਾਇਤ ਧਰਮ ਬੋਰਡ ਵੱਲੋਂ ਮਤਾ ਜੋ ਪਾਸ ਹੋਇਆ ਹੈ ਕਿ ਘਰ ਪਰਤੀ ਹਰ ਬੰਦਾ ਇੱਕ ਤਾਂ ਚਾਹੀਦਾ ਹੀ ਹੈ, ਘਰ ਪਰਤੀ ਇੱਕ ਬੰਦਾ, ਉਹ ਵੀ ਹਫ਼ਤੇ ਬਾਅਦ, ਅਸੀਂ ਨੀ ਕਹਿੰਦੇ ਵੀ ਰੋਜ਼ ਜਾਵੇ। ਸਾਡੇ ਜੋ ਉਹਨਾਂ ਦਾ ਗਰੁੱਪ ਬਣਿਆ 6 ਬੰਦਿਆਂ ਦਾ ਗਰੁੱਪ ਬਣਿਆ ਆ, 6 ਦੇ ਵਿੱਚ ਇੱਕ ਸਾਡਾ ਬਜ਼ੁਰਗ ਹੋਊਗਾ ਜੋ ਸਾਡੇ 6 ਬੰਦੇ ਦਾ ਗਰੁੱਪ ਬਣਾਵਾਂਗੇ ਜਿਹੜੇ ਦਿੱਲੀ ਵੱਲ ਨੂੰ ਕੂਚ ਕਰਨਗੇ। ਜੀ ਜੀ ਨਹੀਂ ਵੈਸੇ ਤਾਂ ਅਸੀਂ ਨਾਮ ਲਿਖ ਚੁੱਕੇ ਹਾਂ ਉਹਦੇ। ਅੱਛਾ, ਤੇ ਜੋ ਸਾਡਾ ਪਹਿਲਾ ਗਰੁੱਪ ਫਾਈਨਲ ਹੋ ਗਿਆ। ਜੀ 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 ਪਹਿਲਾ ਗਰੁੱਪ ਫਾਈਨਲ ਹੋ ਗਿਆ, ਅਸੀਂ ਟਰੈਕਟਰ ਤੇ ਟਰਾਲੀ ਉੱਥੇ ਲਿਜਾ ਕੇ ਖੜੀ ਕਰ ਜਾ ਰਹੇ ਹਾਂ ਤੇ ਜੋ ਬੰਦੇ ਉੱਥੇ ਜਾ ਰਹੇ ਆ ਭਾਜੀ ਸਾਡੇ, ਉਹਨਾਂ ਦੇ ਵਿੱਚ ਪਹਿਲਾ ਜੋ ਗਰੁੱਪ ਦਾ ਲੀਡਰ ਹੋਊਗਾ ਉਹ ਸਾਡਾ ਹੋਊਗਾ ਬਜ਼ੁਰਗ ਸੀਨੀਅਰ, ਸਭ ਤੋਂ ਸੀਨੀਅਰ ਜਿਹੜਾ ਸੀਨੀਅਰ ਬੰਦਾ ਹੋਊਗਾ। ਕੋਈ ਇਹ ਨੀ ਗਾ ਜਿੱਦਾਂ ਕਹਿ ਲੈਂਦੇ ਆ ਆਪਾਂ ਹਰ ਘਰ ਦੇ ਵਿੱਚ ਚੱਲਦੀ ਆ ਮਡੀਰ ਚੱਲੀ ਆ ਹੁੜਮਤ ਕਰਦੀ ਆ, ਬਾਈ ਇਹ ਕੋਈ ਮਡੀਰ ਨੀ ਕੋਈ ਕੁਛ ਨੀ, ਸਭ ਆਪਣੇ ਹੱਕ ਦੇ ਲਈ ਜਾ ਰਹੇ, ਕਿਸਾਨਾਂ ਦੇ ਪੋਤੇ ਆ ਸਾਰੇ, ਸਾਰੇ ਕਿਸਾਨਾਂ ਦੇ ਪੋਤੇ ਤੇ ਆਪਣੇ ਹੱਕ ਲਈ ਜਾ ਰਹੇ। ਅਸਲ ਨਸਲ ਦੇ ਫਸਲ ਦਾ ਅੰਦੋਲਨ ਚੱਲ ਰਿਹਾ ਜੀ, ਇਹ ਕਣਕਾਂ ਦੀ ਨੀ ਅਣਖਾਂ ਦੀ ਗੱਲ ਚੱਲ ਰਹੀ ਹੈ ਭਾਜੀ, ਤੇ ਹਰ ਘਰ ਦੇ ਵਿੱਚ ਕਿਸਾਨ ਆ, ਹਰ ਘਰ ਦੇ ਵਿੱਚ ਮਜ਼ਦੂਰ ਹੈ, ਜਿਵੇਂ ਕਿ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ ਨਾਰਾ, ਹਰ ਘਰ ਦਾ ਕਿਸਾਨ ਹੈ ਹਰ ਘਰ ਦਾ ਮਜ਼ਦੂਰ ਹੈ, ਤੇ ਉਹਦੇ ਉੱਤੇ ਆਪਣਾ ਬੰਦਾ ਹਰ ਘਰ ਦੇ ਵਿੱਚ ਜਾ ਰਹੂਗਾ। ਤੇ ਜੇ ਕੋਈ ਵੀ ਬੰਦਾ ਜਿਹੜਾ ਗਰੁੱਪ ਬਣਿਆ 6 ਬੰਦਿਆਂ ਦਾ, ਜੇ ਉਸ ਗਰੁੱਪ ਦੇ ਵਿੱਚ ਕੋਈ ਮਿਸ ਹੁੰਦਾ ਆ ਉਹਨੂੰ ਭਾਜੀ ਅਸੀਂ ਜੁਰਮਾਨਾ ਤਾਂ ਨਹੀਂ ਕਹਿ ਸਕਦੇ, ਸੇਵਾ ਲਗਾਈ ਗਈ ਹੈ, ਅਸੀਂ ਸੇਵਾ ਕਹਿ ਸਕਦੇ ਹਾਂ ਵੀ 1500 ਰੁਪਈਆ ਸੇਵਾ ਹੋ ਗਈ ਉਹਦੇ ਵੱਲੋਂ। ਤੇ ਜੇ ਕੋਈ ਰਸਤੇ ਜਾਂਦੇ ਕੋਈ ਹੂੜ ਮਰਤ ਕਰਦਾ ਭਾਜੀ ਉਹਨੂੰ ਵੀ ਸੇਵਾ ਹੀ ਦੇਣੀ ਪਊਗੀ। ਅੱਛਾ, ਉਹਨੂੰ ਵੀ ਸੇਵਾ ਦੇਣੀ, ਉਹਨੂੰ ਵੀ ਸੇਵਾ ਹੀ ਦੇਣੀ ਪਊਗੀ, ਉਹ ਵੀ ਬੰਦਾ ਸੇਵਾ ਦਾ ਹੱਕਦਾਰ ਬਣਦਾ ਆ। ਜੇ ਕੋਈ ਰਸਤੇ ਦੇ ਵਿੱਚ ਜਾਂਦਾ ਅਣਗਹਿਲੀ ਕਰਦਾ ਆਪਣੇ ਲੀਡਰ ਦਾ ਕਹਿਣਾ ਨਹੀਂ ਮੰਨਦਾ ਤੇ ਉਹ ਵੀ ਆ ਕੇ ਸੇਵਾ ਦਊਗਾ। ਤੇ ਉੱਥੇ ਜਾ ਕੇ ਕ੍ਰਾਈਟੇਰੀਆ ਕੀ ਜੀ, ਮਤਲਬ 6 ਦਿਨ ਉੱਥੇ ਰਹਿੰਦੇ ਨੇ, ਇੱਕੋ ਬਾਰਡਰ ਤੇ ਰਹਿਣਗੇ ਕਿ ਵੱਖ ਵੱਖ? ਨਹੀਂ ਨਹੀਂ ਭਾਜੀ, ਸਾਡਾ ਉਹ ਮਤਾ ਪਾਸ ਹੋਇਆ ਭਾਜੀ, 4 ਬਾਰਡਰ ਨੇ, 4 ਬਾਰਡਰਾਂ ਤੇ 1-1 ਘੰਟਾ ਉੱਥੇ ਸੇਵਾ ਕੀਤੀ ਜਾਊਗੀ। ਕੋਈ ਭਾਂਡਿਆਂ ਦੀ ਸੇਵਾ ਹੋਵੇ, ਕੋਈ ਜੁੱਤੀਆਂ ਦੀ ਸੇਵਾ ਹੋਵੇ, ਕੋਈ ਲੰਗਰਾਂ ਦੀ ਸੇਵਾ ਹੋਈ, ਹਰ ਸਾਡਾ ਬੰਦਾ ਉੱਥੇ ਸੇਵਾ ਦੇ ਵਿੱਚ ਹਿੱਸਾ ਪਾਵੇ। 6 ਦੇ 6 ਬੰਦੇ ਜੀ, ਤੇ ਉਹ ਵੀ ਜਿਹੜੀ ਸੇਵਾ ਅਸੀਂ ਜੁਰਮਾਨੇ ਵਜੋਂ, ਜੁਰਮਾਨਾ ਨੀ ਕਹਿ ਲਈਏ ਸੇਵਾ ਕਹਿ ਲਈਏ, ਉਹ ਜਿਹੜੀ ਸੇਵਾ ਲੈਣੀ ਆ ਉਹ ਵੀ ਅਸੀਂ ਉੱਥੇ ਹੀ ਲਾਵਾਂਗੇ। ਓਕੇ, ਵੈਰੀ ਗੁੱਡ ਜੀ, ਇਹ ਬਹੁਤ ਨੇਕ ਉਪਰਾਲਾ ਜੀ। ਅਸੀਂ ਮੈਨੂੰ ਕਲੀਅਰ ਜ਼ਰੂਰ ਕਰਿਓ, ਅੱਜ ਦੁਆਬਾ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਉਹਨਾਂ ਨਾਲ ਵੀ ਗੱਲ ਹੋਈ ਸੀ, ਜਿਹੜੇ ਆਗੂ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਕਹਿੰਦੇ ਨੇ ਜਦੋਂ ਇੱਥੋਂ ਕੋਈ ਰਵਾਨਾ ਹੁੰਦਾ ਤਾਂ ਜ਼ਰੂਰ ਇਨਫੋਰਮ ਜ਼ਰੂਰ ਕੀਤਾ ਜਾਵੇ, ਜਾਂ ਕਿਰਤੀ ਕਿਸਾਨ ਯੂਨੀਅਨ ਨੂੰ ਜਾਂ ਦੁਆਬਾ ਕਿਸਾਨ ਯੂਨੀਅਨ ਨੂੰ, ਤੁਸੀਂ ਉੱਥੇ ਪਹੁੰਚ ਜਾਓ ਦਿੱਲੀ, ਉੱਥੇ ਵੀ ਕੇ ਇਨਫੋਰਮ ਕਰੋ ਅਸੀਂ ਆਏ ਆ, ਤਾਂ ਕਿ ਰਾਹ 'ਚ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰੀ ਤਾਂ ਅਸੀਂ ਪੈਰਵਾਈ ਕਰ ਸਕੀਏ। ਭਾਅ ਜੀ ਅਸੀਂ ਸਾਡੇ ਪਿੰਡ ਦਾ ਪਹਿਲਾਂ ਤੋਂ ਹੀ ਇਹ ਆ, ਕਿਰਤੀ ਕਿਸਾਨ ਯੂਨੀਅਨ ਦਾ ਆਪਣੇ ਸਮਾਰਟ ਦੇ ਮੂਹਰੇ ਬੈਠੇ ਹੋਏ ਆ, ਜਿੱਦਣ ਤੋਂ ਧਰਨਾ ਚੱਲਦਾ ਉਸ ਟਾਈਮ ਤੋਂ ਹੀ ਚੱਲ ਰਿਹਾ ਹੈ ਉਪਰਾਲਾ, ਤੇ ਅਸੀਂ ਜਦੋਂ ਵੀ ਜਾਈਏ ਦਿੱਲੀ ਉੱਥੇ ਹਾਜ਼ਰੀ ਲਵਾ ਕੇ ਪਹਿਲਾਂ ਫੇਰ ਕਹਿੰਦਾ ਇਹਨਾਂ ਦੀ ਸ਼ਮੂਲੀਅਤ ਨਾਲ ਸਾਰੀ ਬਲਦੀਪ ਤੋਂ ਉੱਥੇ ਗਾਣੇ ਵੀ ਪਹਿਲਾਂ ਗੁਰੂ, ਪਹਿਲਾਂ ਗੁਰੂ ਘਰ ਅਰਦਾਸ ਕਰੀ ਦੀ ਆ ਵੀ ਅਸੀਂ ਜਿੱਤ ਕੇ ਮੁੜੀਏ, ਤੇ ਦੂਜੇ ਨੰਬਰ ਤੇ ਉੱਥੇ ਹਾਜ਼ਰੀ ਲਵਾ ਕੇ ਫੇਰ ਜਾਣਾ। ਅੱਛਾ ਬਲਦੀਪ, ਮੈਂ ਤੁਹਾਡਾ ਇੱਕ ਪ੍ਰਤੀਕਰਮ ਚਾਹੂੰਗਾ, ਆਪਾਂ ਇੰਟਰਵਿਊ ਸ਼ੁਰੂ ਕੀਤੀ ਸੀ ਉਸ ਤੋਂ ਪਹਿਲਾਂ ਗੱਲਬਾਤ ਹੋਈ ਸੀ, ਇੱਕ ਮੌਕਾ ਆ ਗਿਆ ਸੀ 27 ਤਰੀਕ ਨੂੰ ਜਦ ਤੁਸੀਂ ਤੁਰੇ ਸੀਗੇ, ਸੋਚਿਆ ਸੀ ਹੁਣ ਪਿੱਛੇ ਚੱਲੀਏ ਕਿ ਵਾਪਸ ਮੁੜੀਏ, ਉਹ ਕੀ ਮਾਹੌਲ ਸੀ ਜ਼ਰੂਰ ਸਮਝਾਓ। ਇਹ ਮਾਹੌਲ ਜੋ ਸਰਕਾਰਾਂ ਨੇ ਉਸ ਦਿਨ 26 ਜਨਵਰੀ ਵਾਲੇ ਦਿਨ ਦੁਪਹਿਰੋਂ ਬਾਅਦ ਆਪਾਂ ਕਹਿ ਸਕਦੇ ਹਾਂ ਸਾਡੇ ਵਾਈਫਾਈ ਬੰਦ ਕਰ ਦਿੱਤੇ ਤੇ ਸਾਰਾ, ਕਿਉਂਕਿ ਉਸ ਜੋ 26 ਤਰੀਕ ਨੂੰ ਜੋ ਵੀ ਘਟਨਾ ਵਾਪਰੀ ਹੈ, 26 ਤਰੀਕ ਨੂੰ ਲਾਲ ਕਿਲੇ ਤੇ ਜੋ ਹੋਇਆ, ਇਹਨਾਂ ਨੇ ਸਾਡੇ ਨੈੱਟ ਬੰਦ ਕਰ ਦਿੱਤੇ, ਸਾਡੇ ਨੌਜਵਾਨ ਜੋ ਸਾਡੇ ਉੱਥੇ ਯੂਨੀਅਨ ਦੇ ਲੀਡਰ ਸੀ, ਸਾਡੀ ਜੋ ਵੀ ਉੱਥੇ ਦਾ ਪ੍ਰਤੀਕਰਮ ਸੀ ਉਹ ਅਸੀਂ ਦਿਖਾ ਨਹੀਂ ਸੀ ਸਕਦੇ, ਇੱਕ ਫੋਨ ਤੇ ਦੱਸ ਜ਼ਰੂਰ ਸਕਦੇ ਕਿਉਂਕਿ ਨੈੱਟ ਦੀ ਸੁਵਿਧਾ ਸਾਡੀ ਕੋਲ, ਉਹ ਵੀ ਆਵਾਜ਼ ਇੱਕ ਬੰਦੇ ਸੁਣਦੇ ਸੀ ਦੂਜੇ ਦੀ ਬੰਦ ਜਿਵੇਂ ਵਾਕੀ ਟੋਕੀ ਹੁੰਦਾ। ਉਸ ਟਾਈਮ ਵੀਰੇ ਇਹ ਹੋਇਆ ਜੋ ਗੋਦੀ ਮੀਡੀਆ ਨੇ ਦਿਖਾਇਆ ਸਾਡੇ ਪੰਜਾਬ ਨੂੰ, ਜਾਂ ਟੀਵੀ ਚੈਨਲਾਂ ਤੇ ਜੋ ਚੱਲਿਆ ਉਹਨਾਂ ਨੇ ਫੇਕ ਨਿਊਜ਼ ਦਿਖਾ ਲਈਆਂ, ਪਰ ਏਦਾਂ ਨਹੀਂ ਸ਼ਾਇਦ ਉਹ ਜ਼ਿਆਦਾ ਹਲੂਣਾ ਦੇ ਗਿਆ, ਇਹਨਾਂ ਨੂੰ ਲੱਗਿਆ ਕਿ ਡਰਨ ਵਾਲੇ ਲੋਕ ਨੇ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕੌਮ ਕਿਹੜੀ ਹੈ ਤੇ ਫਿਰ ਖੜੀ ਹੋ ਜਾਣਾ। ਮੈਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ PV32 ਨਵਾਂ ਸ਼ਹਿਰ ਦਾ, ਜੋ ਹਰ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਹਰ ਆਵਾਜ਼ ਨੂੰ, ਕੋਈ ਮਜ਼ਦੂਰ ਹੈ ਕੋਈ ਕਿਸਾਨ ਹੈ, ਹਰ ਆਵਾਜ਼ ਨੂੰ ਬੁਲੰਦੀਆਂ ਦੀ ਰਾਹ ਤੇ ਲੈ ਕੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ। ਇਹ ਚੱਲ ਰਿਹਾ ਰੋਸ ਮਾਰਚ ਚੱਲ ਰਿਹਾ, ਉਦੋਂ ਤੋਂ ਹੀ ਤੁਸੀਂ ਚਲੋ ਸਾਥ ਦੇ ਰਹੇ ਹੋ, ਤੇ ਇਹੀ ਗੱਲ ਆ ਕਿ ਗੋਦੀ ਮੀਡੀਆ ਨੇ ਉਹਨਾਂ ਦਿਨਾਂ ਵਿੱਚ ਕੂੜ ਪ੍ਰਚਾਰ ਉਸ ਦਿਨ ਬਹੁਤ ਕੀਤਾ, 27 ਤਰੀਕ ਨੂੰ ਵੀ ਕਰਦੇ ਰਹੇ। ਸੋ ਜੋ ਸਾਡੇ ਘਰ ਦੇ ਇੱਧਰ ਸੀਗੇ ਤੇ
गोली चल गई तुसीं वापस आ जी सारे चढ़दी कला जो भी उथो अबल बहुती एडी है नहीं गे वापसी रोक बहुत आ गया परिवार के लोग जो माँ प्यो फिक्रमंद जरूर हो जाते हैं कि कितने बच्चे बलि का बकरा ना बन जाए जिम्मे आप पहले भी डिस्कस कर रहे दीप सिद्धू ने पैरवी नहीं की टॉपिक से भी आने गल कॉन्टिन्यू इसे प्रेशर कारण जो भी किसान भाई मुड़े या कोई मुड़े होगा चलो ठीक है आना पे लंगर भी अटुट वरत रहा पक्की जा रही है। अच्छा तुहाडी गल चो ही गल है मैं दोनों का प्रतिक्रम चाहांगा तुसीं कहा कि नैट बंद कर दित्ते ਉੱਥੇ ਦੇ ਜਿਹੜੇ ਸਥਾਨਕ ਲੋਕ ਸੋ ਕੋਲਡ ਸਥਾਨਕ ਲੋਕ ਜਿਹਨਾਂ ਨੂੰ ਆਰਐਸਐਸ ਦੇ ਗੁੰਡੇ ਵੀ ਕਿਹਾ ਜਾ ਰਿਹਾ ਉਹ ਆਉਂਦੇ ਨੇ ਉਹ ਕਹਿੰਦੇ ਨੇ ਅਸੀਂ ਬੜੇ ਦੁਖੀ ਹਾਂ ਸਾਡੇ ਰਾਹ ਖਾਲੀ ਕਰੋ ਲੇਕਿਨ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਨੇ ਤੁਸੀਂ ਵੀ ਜਾ ਕੇ ਆਇਓ ਮੈਂ ਵੀ ਜਾ ਕੇ ਆਇਆ ਭਾਈ ਸਾਹਿਬ ਵੀ ਉੱਥੇ ਕਹਿੰਦੇ ਸਾਡੀ ਟੀਮ ਵੀ ਉੱਥੇ ਆ ਜਿਹੜੇ ਉੱਥੇ ਦੇ ਸਥਾਨਕ ਲੋਕ ਆ ਉਹ ਤਾਂ ਖੁਸ਼ ਬੜੇ ਆ ਉਹ ਕਹਿੰਦੇ ਨੇ ਅਸੀਂ ਜਿਹੜਾ ਵਾਈਫਾਈ ਦਾ ਪਾਸਵਰਡ ਵੀ ਕੈਂਸਲ ਕਰਦੇ ਜਿਵੇਂ ਜਦੋਂ ਮੈਂ ਮਰਜ਼ੀ ਵਾਈਫਾਈ ਯੂਜ਼ ਕਰੋ ਉਹ ਕਹਿੰਦੇ ਨੇ ਕਿ ਤੁਸੀਂ ਸਾਡੇ ਵਾਸ਼ਰੂਮ ਵੀ ਯੂਜ਼ ਕਰੋ ਫਿਰ ਇਹ ਸਥਾਨਕ ਲੋਕ ਕੌਣ ਸੀ ਦੇਖਣ ਨੂੰ ਇਹੋ ਜਿਹੀਆਂ ਵੀਡੀਓ ਸਾਹਮਣੇ ਆਈਆਂ ਕਿ ਬੱਚੇ ਸਾਡੀਆਂ ਭੈਣਾਂ ਉੱਥੇ ਦੀਆਂ ਜੋ ਵਸਨੀਕ ਨੇ ਤੇ ਸਾਡੇ ਲਈ ਉਹ ਲੰਗਰ ਖੁਦ ਬਣਾ ਕੇ ਪਹਿਲੇ ਦਿਨਾਂ ਦੀ ਚਾਹਾਂ ਬਣਾਉਂਦੇ ਰਹੇ ਨੇ ਉਹਨਾਂ ਨੂੰ ਸਾਡੇ ਆਉਣ ਤੇ ਖੁਸ਼ੀ ਆ ਬਾਕੀ ਜੋ ਆਰਐਸਐਸ ਦੀ ਜੋ ਸਰਕਾਰ ਦੀ ਮੇਨ ਚਾਲ ਰਹੀ ਆ ਇਹਨਾਂ ਨੇ ਸਾਰੇ ਮੋਰਚੇ ਨੂੰ ਖਰਾਬ ਕਰਨ ਦਾ ਕਿਸੇ ਵੀ ਕਿਸੇ ਨਾ ਕਿਸੇ ਤਰ੍ਹਾਂ ਤੋਂ ਇਹਨਾਂ ਦਾ ਪਹਿਲਾਂ ਤੋਂ ਹੀ ਇਹੀ ਰਿਹਾ ਮੰਤਵ ਕਿ ਇਹਨਾਂ ਨੂੰ ਫੇਲ ਕਰੀਏ ਇਸ ਮੋਰਚੇ ਨੂੰ ਤੇ ਇਸੇ ਗੱਲੋਂ ਉਹਨੇ ਗਾਹਾਂ ਤੋਂ ਗਾਹਾਂ ਕੰਮ ਵਧਾਈ ਗਏ ਕਿਉਂਕਿ ਹੁਣ ਤੱਕ ਸਾਰੇ ਹੱਥ ਕੰਡੇ ਬਣਾ ਲਏ ਪਰ ਕੋਈ ਕਾਮਯਾਬ ਨਹੀਂ ਹੋਇਆ ਕੋਈ ਕਾਮਯਾਬ ਨਹੀਂ ਇਹਨਾਂ ਨੇ ਇੱਥੋਂ ਤੱਕ ਬੈਰੀਗੇਡਾਂ ਨੂੰ ਸੰਗਲਾਂ ਨਾਲ ਬੰਨ ਰਹੇ ਬੰਨ ਕੇ ਵੀ ਦੇਖ ਲਿਆ ਪਰ ਬੈਰੀਗੇਡ ਬੰਨੇ ਨਹੀਂ ਰਹਿੰਦੇ ਪਰ ਹੈਰਾਨੀ ਦੀ ਗੱਲ ਬਲਦੀਪ ਇਹ ਹੈ ਕਿ ਬੈਰੀਗੇਡ ਸਾਡੇ ਲਈ ਸੰਗਲਾਂ ਨਾਲ ਬੰਨੇ ਜਾਂਦੇ ਨੇ ਸਿੰਘੂ ਸਟੇਜ ਤੋਂ 3 ਕਿਲੋਮੀਟਰ ਪਿੱਛੇ ਵੀ ਬੈਰੀਗੇਡਿੰਗ ਹੋ ਜਾਂਦੀ ਆ ਇਹ ਆਰਐਸਐਸ ਦੇ ਗੁੰਡੇ ਕਿਵੇਂ ਆ ਜਾਂਦੇ ਆ ਬੀਜੇਪੀ ਰਾਜ ਨੀ ਗੁੰਡਾ ਰਾਜ ਆ ਇਹ ਸਾਡੇ ਇਸ ਟਾਈਮ ਲੋਕਤੰਤਰ ਆਪਾਂ ਕਹਿ ਨੀ ਸਕਦੇ ਸਾਡਾ ਕੋਈ ਬੋਲਣ ਦਾ ਆਮ ਆਦਮੀ ਦਾ ਅਧਿਕਾਰ ਤਾਂ ਰਿਹਾ ਲੋਕਤੰਤਰ ਇੱਕ ਸ਼ੜਯੰਤਰ ਹੈ ਸ਼ੜਯੰਤਰ ਆ ਵਾਕਈ ਲੋਕਤੰਤਰ ਇੱਕ ਸ਼ੜਯੰਤਰ ਆਮ ਆਦਮੀ ਜੇ ਕੋ ਆਵਾਜ਼ ਚੁੱਕਦਾ ਤਾਂ ਉਹ ਅੱਤਵਾਦੀ ਕਹਿਲਾਉਂਦਾ ਅੱਜ ਕੱਲ ਬੀਜੇਪੀ ਅੱਤਵਾਦੀ ਦੇਖ ਲਓ ਜੀ ਅੱਤਵਾਦੀ ਦੇਖ ਲਓ ਪੁਰਤਗਾਲ ਤੋਂ ਕੰਮ ਛੱਡ ਕੇ ਇੱਥੇ ਬੈਠਾ 6 ਮਹੀਨੇ ਤੋਂ ਭਾਈ ਬੀਜੇਪੀ ਦਾ ਪਹਿਲਾ ਮਤਲਬ ਮੈਂ ਦੱਸਦਾ ਭਾਰਤ ਜਾਲ ਪ੍ਰਦਰਸ਼ਨ ਜਿੱਦਾਂ ਕਹਿ ਲਈਏ ਵੀ ਇਹਦੀ ਪਰਿਭਾਸ਼ਾ ਸਮਝਾਓ ਜੀ ਵੀ ਭਾਰਤ ਨੂੰ ਇੱਕ ਤਰ੍ਹਾਂ ਦੇ ਨਾਲ ਅੱਗ ਲਾ ਕੇ ਨਾ ਇਹਨੂੰ ਖਤਮ ਕਰੋ ਜਾਲ ਚ ਫਸਾ ਦਿਓ ਜਾਲ ਚ ਫਸਾ ਲਓ ਤੇ ਜਾਲ ਪ੍ਰਦਰਸ਼ਨ ਤੇ ਜਾ ਸਭ ਕੁਝ ਵੇਚ ਦਿਓ ਤੇ ਪ੍ਰਦਰਸ਼ਨ ਵੀ ਜਾ ਸਭ ਕੁਝ ਵੇਚ ਦਿਓ ਜੀ ਭਾਜੀ ਅੱਜ ਤੱਕ ਦਾ ਕੁਛ ਵੀ ਮੈਂ ਕਹਿ ਸਕਦਾ ਕੁਛ ਵੀ ਸਾਡੇ ਪੱਲੇ ਭਾਰਤ ਦੇ ਛੱਡਿਆ ਨੀਗਾ ਸਾਡੀਆਂ ਸਰਕਾਰਾਂ ਨੇ ਸਾਡੇ ਕੋਈ ਸਾਡੇ ਘਰ ਦਾ ਤਾਂ ਨੀ ਉੱਥੇ ਮੈਂਬਰ ਜਾਂਦਾ ਜਦਕਿ ਸਾਡਾ ਮੁਲਕ ਤਾਂ ਸਾਂਝਾ ਆ ਤੁਹਾਡਾ ਆ ਸਾਡਾ ਆ ਹਰ ਇੱਕ ਬੰਦਾ ਹਰ ਇੱਕ ਵਰਗ ਦਾ ਆ ਵੀ ਇਹ ਕੱਲਾ ਉਹੋ ਹੀ ਕਿਉਂ ਵੇਚ ਰਿਹਾ ਵੀ ਇਹ ਕੱਲਾ ਕਿਉਂ ਉਹਦੇ ਹੱਥ ਚ ਦਿੱਤਾ ਹੋਇਆ ਵੀ ਉਹਨੂੰ ਸਿਰਫ 5 ਸਾਲ ਅਸੀਂ ਸਾਡੇ ਦੇਸ਼ ਦੇ ਸੁਧਾਰ ਲਈ ਦੇ ਦਿੱਤੇ ਆ ਵੇਚਣ ਲਈ ਨਹੀਂ ਦਿੱਤੇ ਸਾਡੇ ਦੇਸ਼ ਨੂੰ ਵੇਚ ਦੇ ਸਹੀ ਆ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੋਵੇ ਕਿ ਮੈਨੂੰ ਦੂਜੀ ਵਾਰੀ ਪ੍ਰਧਾਨ ਮੰਤਰੀ ਬਣਾਤਾ ਮੈਂ ਜੋ ਮਰਜ਼ੀ ਕਰਾਂ ਉਹ ਵੇਖ ਰਹੇ ਦੂਜੀ ਵਾਰੀ ਪ੍ਰਧਾਨ ਮੰਤਰੀ ਦੀ ਗੱਲ ਤਾਂ ਕਰੀਏ ਅੱਜ ਫੋਰਮ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਅਮਰੀਕਾ ਦੇ ਵਿੱਚ ਅੱਜ ਤੋਂ ਬਹੁਤ ਦੇਰ ਪਹਿਲਾਂ ਭਾਜੀ ਇਹ ਰੂਲ ਕਾਇਮ ਕੀਤੇ ਸੀਗੇ ਵੀ ਜਿਹੜੀ ਫਸਲਾਂ ਆ ਇਹ ਸਿਰਫ ਗਵਰਨਮੈਂਟ ਦੇ ਏਰੀਏ ਚ ਆਵੇ ਵੀ ਜਿੱਦਾਂ ਪ੍ਰਾਈਵੇਟ ਅਦਾਰੇ ਕਰਦੇ ਸੀਗੇ ਤੇ ਉਹ ਵੀ ਤੁਸੀਂ ਫਰਾਂਸ ਦੇ ਵਿੱਚ ਚੈੱਕ ਕਰ ਸਕਦੇ ਹੋ ਅੱਜ ਤੋਂ ਮੈਂ ਕਹਿੰਦਾ 30 ਸਾਲ ਪਹਿਲਾਂ ਦਾ ਉਹਨਾਂ ਨੇ ਰੋਡ ਪ੍ਰਦਰਸ਼ਨ ਕੀਤਾ ਸੀਗਾ ਹਰ ਇੱਕ ਯੂਰਪ ਕੰਟਰੀਆਂ ਨੇ ਕਿ ਇਹ ਦੁਬਾਰਾ ਕਿਸਾਨਾਂ ਦੇ ਹੱਕ ਦੇ ਵਿੱਚ ਦਿੱਤਾ ਜਾਵੇ ਭਾਜੀ ਬਾਹਰਲੀਆਂ ਕੰਟਰੀਆਂ ਇਸ ਚੀਜ਼ ਤੋਂ ਹੱਥ ਖੜੇ ਕਰ ਗਈਆਂ ਆ ਸਾਡਾ ਮੈਂ ਕਹਿੰਦਾ 100 ਸਾਲ ਪਿੱਛੇ ਚੱਲ ਰਿਹਾ 100 ਸਾਲ ਪਿੱਛੇ ਚੱਲੇ ਆ ਇਹ ਫੋਰਨ ਦੀ ਰੀਸ ਤਾਂ ਨਹੀਂ ਕਰ ਸਕਦਾ ਭਾਜੀ ਅੱਛਾ ਤੁਸੀਂ ਕਾਂਗਰਸ ਸਰਕਾਰ ਤੋਂ ਖੁਸ਼ ਹੋ ਜੀ ਕਾਂਗਰਸ ਸਰਕਾਰ ਜਿੰਨੀ ਦੇਰ ਸੀਗੀ ਭਾਜੀ ਉਨੀ ਦੇਰ ਤਾਂ ਮੈਂ ਨਹੀਂ ਕਹਿੰਦਾ ਵੀ ਸੂਬੇ ਦੀ ਕਾਂਗਰਸ ਸਰਕਾਰ ਸੂਬੇ ਦੀ ਕਾਂਗਰਸ ਸਰਕਾਰ ਇਸ ਟਾਈਮ ਸਾਡੇ ਲਈ ਕੁਛ ਠੀਕ ਵੀ ਕਰ ਰਹੀ ਹੈ ਕੁਛ ਆਪਾਂ ਕਹਿ ਸਕਦੇ ਹਾਂ ਵੀ ਉਹ ਚਲੋ ਗਵਰਨਮੈਂਟ ਦੇ ਹੱਥ ਵਿੱਚ ਕੁਛ ਉਹਨਾਂ ਦੇ ਵਿੱਚ ਚੂੜੀ ਚੜ੍ਹਦੀ ਨਜ਼ਰ ਆ ਰਹੀ ਹੈ ਉਹ ਤਾਂ ਭਾਜੀ ਕਹਿ ਸਕਦੇ ਹਾਂ ਵੀ ਉਹ ਵੀ ਕਸਰ ਹੈ ਹੁਣ ਜੇ ਆਪਾਂ ਕਹਿ ਸਕਦੇ ਹਾਂ ਵੀ ਸੂਬੇ ਦੀ ਕਾਂਗਰਸ ਸਰਕਾਰ
ਵੀ ਕੈਪਟਨ ਸਰਕਾਰ ਉਸ ਟਾਈਮ ਕਹਿ ਸਕਦੀ ਸੀਗੀ ਵੀ ਸਾਡੇ ਯੋਧਿਆਂ ਦੇ ਘਰ ਨਾ ਜਾਓ, ਘਰਾਂ ਦੇ ਵਿੱਚ ਪੁਲਿਸ ਭੇਜਣ ਦਾ ਇਹ ਸਿਰਫ ਕੈਪਟਨ ਸਾਹਿਬ ਦੇ ਹੱਥ 'ਚ ਆ, ਵੀ ਜਿਹੜੀ ਸਾਡੀ ਸੂਬਾ ਸਰਕਾਰ ਹੈ ਉਹ ਸਾਡੇ ਘਰਦਿਆਂ ਨੂੰ ਤੰਗ ਕਰਨ ਨੂੰ ਹਟ ਸਕਦੀ। ਸੂਬਾ ਸਰਕਾਰ ਮੇਨਲੀ ਪ੍ਰੈਸ਼ਰ ਹਜੇ ਵੀ ਬਣਾ ਸਕਦੀ ਹੈ ਜੇ ਬਣਾਉਣਾ ਚਾਹੇ, ਪਰ ਰੱਖ ਲਓ ਇਹਨਾਂ ਨੇ ਖੁਦ ਜਦੋਂ ਖੇਤੀ ਆਰਡੀਨੈਂਸ ਪਾਸ ਹੋਏ ਇਹਨਾਂ ਦੇ ਸਾਈਨ ਹੋਏ ਤੇ ਸਾਈਨ ਕਰਕੇ ਆਏ ਹੋਏ ਨੇ, ਪਰ ਕੈਪਟਨ ਸਾਹਿਬ ਕਹਿੰਦੇ ਮੈਂ ਉੱਥੇ ਮੌਜੂਦ ਨਹੀਂ ਸੀ, ਅਫਵਾਹ ਹੈ। ਭਾਜੀ ਤੁਸੀਂ ਉਹਨਾਂ ਦੇ ਚੈੱਕ ਕਰ ਸਕਦੇ ਹੋ ਬਿੱਲ, ਤੁਸੀਂ ਚੈੱਕ ਕਰ ਸਕਦੇ ਹੋ ਪੁਰਾਣੀਆਂ ਰਿਕਾਰਡਿੰਗਾਂ ਚੈੱਕ ਕਰ ਸਕਦੇ ਹੋ, ਤਿੰਨਾਂ ਬਿੱਲਾਂ ਦੇ ਵਿੱਚੋਂ ਦੋਵਾਂ ਬਿੱਲਾਂ ਤੇ ਇਹਨਾਂ ਦੇ ਸਾਈਨ ਨੇ, ਸਾਈਨ ਹੋਏ ਤੇ ਉਸ ਟਾਈਮ ਜੇ ਯਾਰ ਜਿਹੜੀ ਬਾਰ ਬਾਰ ਸਾਰੇ ਇਹੀ ਸਵਾਲ ਚੱਕਦੇ ਨੇ। ਮੈਂ ਫਰੈਂਡਲੀ ਮੈਚ ਦੀ ਗੱਲ ਕਰ ਰਿਹਾ ਸੀ ਪਰ ਮੈਨੂੰ ਹੋਰ ਦ੍ਰਿਸ਼ ਯਾਦ ਆ ਰਿਹਾ, ਅਸੀਂ ਤਸਵੀਰ ਦੇਖ ਰਹੀ ਸੀ ਜਿਵੇਂ ਉਹ ਵਿੱਚ ਸੂਏ ਖੜੇ ਕਰ ਰਹੇ ਨੇ ਬੈਰੀਗੇਟਿੰਗ ਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਬੈਰੀਗੇਟਿੰਗ ਨਹੀਂ ਛੱਡੀਆਂ, ਆ ਸੂਏ ਵਾਲੀਆਂ ਤਾਂ ਨਹੀਂ ਛੱਡਣ ਲੱਗੇ। ਹੁਣ ਜੇ ਤਸਵੀਰਾਂ ਵਾਇਰਲ ਹੋ ਜਾਂਦੀ ਫਿਰ ਘਰੋਂ ਸਾਜੋ ਸਮਾਨ ਤਾਂ ਲੈ ਕੇ ਜਾਣਾ ਹੀ ਪਏਗਾ ਉਹ ਸਾਰਾ ਕੁਝ। ਭਾਜੀ ਪਹਿਲੇ ਜਿਹੜਾ ਕਿਸਾਨੀ ਮੋਰਚਾ ਚੱਲ ਰਿਹਾ ਭਾਜੀ, ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ ਜਿਹੜਾ ਆਹ 26 ਜਨਵਰੀ ਦੀ ਪਰੇਡ ਲਈ ਲੋਕਾਂ ਨੇ 109 ਹਾਊਸ ਪਾਵਰ ਦੇ, 150 ਹਾਊਸ ਪਾਵਰ ਦੇ, ਜਦਕਿ ਸਾਡਾ 70 ਹਾਊਸ ਪਾਵਰ ਟਰੈਕਟਰ ਆਉਂਦਾ ਆ, 150 ਹਾਊਸ ਪਾਵਰ ਦੇ ਸਾਡੇ ਕੋਲ ਟਰੈਕਟਰ ਤਿਆਰ ਕਰ ਲਿਆ ਕਿਸਾਨਾਂ ਨੇ। ਹੁਣ ਤੁਸੀਂ ਕਹਿ ਰਹੇ ਹੋ ਸੂਆਂ ਦੇ ਲਈ ਸਾਨੂੰ ਕੋਈ ਮੁਸ਼ਕਿਲ ਨਹੀਂ ਆ ਰਹੀ, ਜਾਇਆ ਨਹੀਂ ਗਿਆ। ਇੱਕ ਤਰ੍ਹਾਂ ਨਾਲ ਆਪਾਂ ਦੇਖ ਸਕਦੇ ਹਾਂ ਕਿ 26 ਜਨਵਰੀ ਨੂੰ ਜਿੰਨੇ ਕਿਸਾਨ ਦਿੱਲੀ ਅੰਦਰ ਐਂਟਰ ਹੋਏ ਆ ਉਹ 15% ਵੀ ਨਹੀਂ ਜਾ ਸਕੇ, 85% ਕਿਸਾਨ ਬਾਰਡਰਾਂ ਦੇ ਫਸੇ ਭਾਜੀ ਜਾਮ 'ਚ, ਦਿੱਲੀ ਤੋਂ ਲੈ ਕੇ ਉਹਦੇ ਜਾਮ 'ਚ ਫਸੇ ਹੋਏ ਨੇ, ਦਿੱਲੀ ਤੋਂ ਲੈ ਕੇ ਮੁਰਥਲ ਤੱਕ ਜਾਮ ਚੱਲਦਾ। ਬਿਲਕੁਲ ਸਹੀ ਗੱਲ ਹੈ, ਅਸੀਂ ਉੱਥੇ ਸੀ, ਸਹੀ ਗੱਲ, ਸੁਨੀਪੁਰ ਤੋਂ ਮੁਰਥਲ ਤੱਕ ਜਾਮ ਚੱਲਦਾ ਜੋ ਕਿ 30 ਕਿਲੋਮੀਟਰ ਦਾ ਏਰੀਆ, ਇਹਦੇ ਤੋਂ ਅੱਗੇ 35 ਕਿਲੋਮੀਟਰ ਦਾ ਏਰੀਆ ਹੋਰ ਸੀ, ਕੁੱਲ ਮਿਲਾ ਕੇ ਸਾਡਾ 65 ਕਿਲੋਮੀਟਰ ਦਾ ਏਰੀਆ ਹੋ ਜਾਂਦਾ, ਜੋ ਕਿ ਸਾਡੀਆਂ ਉੱਥੇ ਕਮੇਟੀਆਂ ਨੇ ਦਿੱਤਾ ਹੋਇਆ ਸੀ 72 ਘੰਟਿਆਂ ਦਾ ਮਾਰਚ, ਜੋ ਮਾਰਚ ਉਹਨਾਂ ਨੇ 8 ਘੰਟਿਆਂ 'ਚ ਖਤਮ ਕਰ ਲਿਆ, ਜਦਕਿ ਹਲੇ ਉਹ ਜੋ ਮਾਰਚ ਤੁਰਿਆ 72 ਘੰਟੇ ਤੱਕ ਕਹਿੰਦੇ ਮਿਨੀਮਮ ਲੱਗਣੇ ਸੀ, ਮਿਨੀਮਮ ਤਿੰਨ ਦਿਨ ਉਹ ਮਾਰਚ ਤੁਰ ਤੱਕ ਪਹੁੰਚਿਆ ਵੀ ਨਹੀਂ ਸੀ, ਸਟਾਰਟ ਹੀ ਨਹੀਂ ਹੋਇਆ, ਕੁਝ ਲੋਕ ਬਹੁਤ ਤਾਦ ਵਿੱਚ ਲੋਕ ਪਿੱਛੇ ਰਹਿ ਗਏ। ਅੱਛਾ ਆਪਾਂ ਵੀਡੀਓ ਨੂੰ ਰੈਪ ਅਪ ਕਰਨਾ, ਬਲਦੀਪ ਤੋਂ ਗਾਣਾ ਵੀ ਸੁਣਨਾ, ਬਲਦੀਪ ਦੀ ਦੀਪ ਸਿੱਧੂ ਵਾਲੀ ਜਿਹੜੀ ਹੈ ਕਣਕੀ ਵਿੱਚ ਨਾ ਰਹਿ ਜਾਵੇ ਤਾਂ ਮੈਂ ਚਾਹੁੰਦਾ ਜ਼ਰੂਰ ਪ੍ਰਤੀਕਰਮ ਜ਼ਰੂਰ ਦੇ ਦਿਓ ਦੀਪ ਸਿੱਧੂ ਬਾਰੇ। ਤਾਂ ਆਪਾਂ ਬਹੁਤੀ ਕੀ ਗੱਲ ਕਰਨੀ ਦੀਪ ਸਿੱਧੂ ਬਾਰੇ ਜਾਂ ਲੱਖਾ ਸਿਧਾਣਾ ਬਾਰੇ, ਤੇ ਮੈਂ ਤਾਂ ਇਹੀ ਕਿਸਾਨ ਜਥੇਬੰਦੀਆਂ ਨੂੰ ਸਾਡੇ ਜੋ ਮੇਨ ਲੀਡਰ ਆ ਬਹੁਤ ਸੂਝਵਾਨ ਆ ਸਾਰੇ, ਹਨਾ ਉਹਨਾਂ ਦੇ ਪਹੁੰਚਾਇਆ ਇੱਥੇ ਤੱਕ ਪੁੱਜ ਗਿਆ ਸਾਰਿਆਂ ਦਾ, ਚਲੋ ਸ਼ਲਾਘਾਯੋਗ ਕਦਮ ਰਹੇ ਆ। ਜੇ ਮੈਂ ਕਹਿੰਦਾ ਚਲੋ ਲੱਖਾ ਸਿਧਾਣਾ ਬਾਰੇ ਵੀ ਗੱਲ ਕੀਤੀ ਜਾਵੇ, ਜੇ ਚਲੋ ਬੱਚਿਆਂ ਤੋਂ ਗਲਤੀ ਹੋਈ ਆ ਸਭ ਨੂੰ ਆਪਾਂ ਨਾਲ ਲੈ ਕੇ ਚੱਲੀਏ, ਜੋ ਭੁਲੇਖੇ ਆ ਇਹ ਟਾਈਮ, ਜਿੱਦਾਂ ਕੱਲ੍ਹ ਬੱਬੂ ਮਾਨ ਨੇ ਵੀ ਕਿਹਾ ਸੀਗਾ ਕਿ ਇਹ ਸਰਦਾਰੀਆਂ ਤੇ ਗੱਦਾਰੀਆਂ ਸਾਬਤ ਕਰਨ ਦਾ ਟਾਈਮ ਨਹੀਂ ਗਾ, ਉਹ ਵੀ ਆਊਗਾ ਜਦੋਂ ਆਊਗਾ। ਫਿਲਹਾਲ ਆਪਾਂ ਸਾਰਾ ਸੰਘਰਸ਼ ਤੇ ਆਪਣੇ ਮੋਰਚੇ ਤੇ ਆਪਾਂ ਜਿੱਤ ਵੱਲ ਵਧੀਏ, ਆਪਾਂ ਉਹੀ ਪ੍ਰਤੀਕਰਮ ਜਾਰੀ ਰੱਖੀਏ ਜੋ ਸਾਨੂੰ, ਅਸੀਂ ਕਾਲੇ ਕਾਨੂੰਨ ਰੱਦ ਕਰ ਅਫਵਾਹਾਂ ਤੋਂ ਵੀ ਬਚੀਏ, ਅਫਵਾਹਾਂ ਤੋਂ ਬਚੀਏ, ਮੇਨ ਗੱਲ ਇਹ ਹੈ, ਮੇਨ ਟੀਚਾ ਸਾਡਾ ਕਾਲੇ ਕਾਨੂੰਨ ਵਾਪਸ ਕਰਾਉਣਾ, ਉੱਤੇ ਫੋਕਸ ਕਰੀਏ। ਜੀ ਜੀ ਆਪਾਂ ਏਕਾ ਰੱਖੀਏ ਤੇ ਸਬਰ ਸੰਤੋਖ ਨਾਲ ਹੀ, ਜੇ ਜਿਸ ਤਰ੍ਹਾਂ ਮੋਰਚਾ ਇੰਨੇ ਦਿਨ ਸਰਵੰਸ ਦਾਨੀ ਦੇ ਬੱਚਿਆਂ ਦਾ ਜਿਹੜਾ ਸਬਰ ਦਾ ਪਿਆਲਾ ਜ਼ਰੂਰ ਪੀਏ। ਜੀ ਜੀ ਕੋਈ ਕੋਈ ਗੀਤ ਜ਼ਰੂਰ ਜਾਂਦੇ ਜਾਂਦੇ ਸੁਣਾ ਤੂੰ ਸਾਡੇ ਦਰਸ਼ਕਾਂ ਨੂੰ। ਮੈਂ ਸ਼ੇਰ ਸੁਣਾਉਣਾ, ਕਹਿੰਦਾ ਚੰਗਾ ਹੁੰਦਾ ਮੋਦੀ ਜੇ ਤੂੰ ਜਾਂਦਾ ਵਿੱਚ ਹੀ ਚਾਹ, ਗੋਰਿਆਂ ਤੋਂ ਵੱਧ ਤੂੰ ਤਾਂ ਦੇਸ਼ ਗਿਆ ਖਾ, ਮਾਰੇਗਾ ਕਿਸਾਨਾਂ ਨੂੰ ਜੋ ਨੀਤੀਆਂ ਨੇ ਪਹਾੜੀਆਂ, ਚੁੱਕਣੀਆਂ ਪੈਣੀਆਂ ਨੇ ਫੇਰ ਪੰਜਾਲੀਆਂ, ਕਿਉਂਕਿ ਪੰਜਾਲੀ ਸਾਡੇ ਕਿਸਾਨਾਂ ਦੀ ਉਹ ਚੀਜ਼ ਰਹੀ ਆ ਜੋ ਅਸੀਂ ਬੋਲਦਾਂ ਨਾਲ ਕੀਤੀ ਪਹਿਲਾਂ ਤੋਂ ਕਰ ਰਹੇ ਸੀ, ਤੇ ਕਿ ਬੋਲਦ ਵਾਧੂ ਆਲੇ ਦੁਆਲੇ ਨੂੰ ਮੂੰਹ ਨਾ ਮਾਰੇ, ਤੇ ਹੁਣ ਸਰਕਾਰਾਂ ਆਲੇ ਦੁਆਲੇ ਬਹੁਤ ਮੂੰਹ ਮਾਰ ਰਹੀਆਂ ਆ, ਕਦੇ ਅੰਬਾਨੀਆਂ ਕੋਲ ਚਲ ਗਿਆ, ਕਦੇ ਅਡਾਨੀਆਂ ਕੋਲ ਚਲ ਗਿਆ, ਨੀ ਸਭ ਕੁਛ ਦੇਸ਼ ਦਾ ਵੇਚ ਦਿੱਤਾ ਆ, ਤੇ ਉਹੀ ਪੰਜਾਲੀ ਹੁਣ ਸਾਨੂੰ ਸੈਂਟਰ ਗੌਰਮੈਂਟ ਦੇ ਪਾਣੀ ਪਊਗੀ, ਸੋ ਜ਼ਰੂਰ ਪਾਵਾਂਗੇ, ਪਰਮਾਤਮਾ ਮਿਹਰ ਕਰੇ ਸਾਡੇ ਕਿਸਾਨ ਜਥੇਬੰਦੀਆਂ ਦੀ ਜਿੱਤ ਹੋਵੇ, ਸਾਡੇ ਕਿਸਾਨ ਵੀਰਾਂ ਦੀ ਜਿੱਤ ਹੋਵੇ। ਜੀ ਤੁਸੀਂ ਆਖਿਰ ਵਿੱਚ ਕੋਈ ਦੋ ਸ਼ਬਦ? ਭਾਜੀ ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਜੋ PB32 ਨਵਾਂਸ਼ਹਿਰ ਵਾਲੇ ਸਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾ ਰਹੇ ਆ, ਤੇ ਕਿਸਾਨੀ ਮੋਰਚੇ ਨੂੰ ਲੈ ਕੇ ਇਹ
हर थां थां पीवी बत्ती नवा शहर वाले पहुंच रहे हैं। भाई दिल्ली भी मौजूद होंगे ने टाइम दी टाइम दिल्ली पहुंचे बहुत बहुत धन्यवाद करता हां ते बाकी यही मैं अरदास करता वाहेगुरु अगे के तुसी हर एक वर्ग दा हर एक इंसान दी आवाज तुर तक लेके जावो जी। चलो दोस्तों ए जिवे साडे वीरे पहुंचे ने धर्मकोटा तो इस तरह अगर तुसी भी आके अपना पॉइंट ऑफ व्यू रखना चाहते हो तो तुसी भी रख सकते हो। ए स्टूडियो तुहाडा भी है चैनल तुहाडा भी है। उम्मीद करते हैं इन्हां वांग तुहाडे अंदर भी जोश बनया रहे जिवें सबर दी गल कीती है संतोख इजाजत अपने छोटे दिनेश जी कैमरा पर्सन जी एक मनुष्य तो इजाजत बहुत जल्दी फिर आ जाएंगे।